ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਜੀ। ਮੈਂ ਤੁਹਾਡਾ ਆਪਣਾ ਅਤੇ ਆਪਣਾ ਦਲਵਿੰਦਰ ਦਿਆਲਪੁਰੀ ਬੜੀ ਵਧੀਆ ਖੁਸ਼ੀ ਸਾਂਝੀ ਕਰਨ ਜਾ ਰਿਹਾ ਕਿ ਸਾਡੇ ਸਤਿਕਾਰਯੋਗ ਅੰਕਲ ਜੀ ਸਰਦਾਰ ਰੇਸ਼ਮ ਸਿੰਘ ਮਾਨ ਜੀ, ਜਿਹੜੇ ਪ੍ਰਧਾਨ ਨੇ ਪੈਨਸ਼ਨਰ ਐਸੋਸੀਏਸ਼ਨ ਕਪੂਰਥਲਾ ਦੇ, ਉਹਨਾਂ ਦੀ ਪੋਤਰੀ ਅਤੇ ਸਾਡੀ ਧੀ ਰਾਣੀ ਯਾਨੀ ਕਿ ਮਨਜੀਤ ਮਾਨ ਸਾਹਿਬ, ਜਿਹੜੇ ਉੱਘੇ ਸਮਾਜ ਸੇਵਕ ਨੇ ਅਤੇ ਨਾਲ ਅਜੀਤ ਅਖਬਾਰ ਦੇ ਪੱਤਰਕਾਰ ਵੀ ਨੇ ਅਤੇ ਨਾਲ ਪ੍ਰਧਾਨ ਨੇ ਜਰਨਲਿਸਟ ਪ੍ਰੈਸ ਕਲੱਬ ਦੇ, ਉਹਨਾਂ ਦੀ ਬੇਟੀ ਔਰ ਲੋਕ ਗਾਇਕ ਜਿਹੜਾ ਕੈਨੇਡਾ 'ਚ ਵੱਸਦਾ ਜੀਵਨ ਮਾਨ, ਉਹਨਾਂ ਦੀ ਭਤੀਜੀ ਦਾ ਜਿਹੜਾ ਸੁਖਮਨ ਪ੍ਰੀਤ ਕੌਰ ਜਨਮਦਿਨ ਹੈਗਾ 10 ਮਾਰਚ ਨੂੰ, ਅਤੇ ਉਸ ਦਿਨ ਸਾਰੀਆਂ ਵਿਧਾਨ ਸਭਾ ਦਾ ਰਿਜ਼ਲਟ ਵੀ ਆਉਣਾ। ਸਾਰਿਆਂ ਦਾ ਰਿਜ਼ਲਟ ਸੁਣ ਕੇ ਸ਼ਾਮ ਨੂੰ ਕੇਕ ਕੱਟਣਾ ਕਾਲੇ ਸਿੰਘਿਆਂ ਮਨਜੀਤ ਮਾਨ ਸਾਹਿਬ ਜੀ ਦੇ ਘਰ, ਅਤੇ ਰਾਤ ਨੂੰ ਮਹਾਮਾਈ ਦਾ ਬਹੁਤ ਵੱਡਾ ਜਾਗਰਣ ਹੈ ਇਹ ਪੰਜਾਬੀ ਲਾਈਵ ਦੇ ਨਾਲ ਨਾਲ, ਇਹ ਜਾਗਰਣ ਵੀ ਚੱਲੇਗਾ, ਲਾਈਵ ਚੱਲੇਗਾ, ਲਾਈਵ ਟੈਲੀਕਾਸਟ ਹੋਏਗਾ। ਅਤੇ ਦੋਸਤੋ, ਜਿੰਨੇ ਵੀ ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ ਦੇ ਸਤਿਕਾਰ ਜੋ ਪੱਤਰਕਾਰ ਸਾਹਿਬਾਨ ਨੇ, ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਆਓ ਮਨਜੀਤ ਮਾਨ ਸਾਹਿਬ ਜੀ ਦੀ ਰੌਣਕ ਨੂੰ ਹੋਰ ਵਧਾਈਏ ਅਤੇ ਕੇਕ ਕੱਟੀਏ ਔਰ ਮਾਂ ਦੀਆਂ ਭੇਟਾਂ ਦਾ ਗੁਣਗਾਨ ਕਰੀਏ। ਆਲ ਦੀ ਬੈਸਟ, ਗੁੱਡ ਲੱਕ, ਜੈ ਮਾਤਾ ਦੀ। ਸੁਖਮਨਪ੍ਰੀਤ ਕੌਰ। ਹਾਂਜੀ ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ ਪੰਜਾਬੀ ਸਿੰਗਰ ਅਮਰੀਕ ਮਾਈਕਲ, ਇੱਕ ਬੜੀ ਸੁਰੀਲੀ ਜਿਹੀ ਆਵਾਜ਼ ਜਿਨ੍ਹਾਂ ਨੇ ਪੰਜਾਬੀ ਦਿਲਾਂ 'ਤੇ ਰਾਜ ਕੀਤਾ, ਜਨਾਬ ਜੀਵਨ ਮਾਨ ਸਾਹਿਬ। ਰੂਹ ਤੇਰੀ ਤੇ ਬੁੱਤ ਮਾਹੀ ਦਾ ਮੈਂ ਅੱਧੀ ਅੱਧੀ ਵੰਡੀ ਗਈ। ਉਹ ਖੂਬਸੂਰਤ ਕਲਾਕਾਰ ਅੱਜ ਪੰਜਾਬੀਆਂ ਦੇ ਦਿਲਾਂ 'ਤੇ ਕੈਨੇਡਾ ਦੀ ਧਰਤੀ 'ਤੇ ਰਾਜ ਕਰ ਰਿਹਾ ਵਾ, ਔਰ 10 ਮਾਰਚ ਨੂੰ ਉਹਨਾਂ ਦੀ ਭਤੀਜੀ ਦਾ ਜਨਮਦਿਨ ਆ, ਸੁਖਮਾਨ ਮਾਨ ਦਾ, ਅਤੇ ਰਾਤ ਨੂੰ ਮਾਂ ਭਗਵਤੀ ਦਾ ਜਾਗਰਣ ਵੀ ਆ, ਅਤੇ ਉਹਨਾਂ ਦੇ ਫਾਦਰ ਸਾਹਿਬ ਜਨਾਬ ਰੇਸ਼ਮ ਸਿੰਘ ਮਾਨ ਸਾਹਿਬ ਪੈਨਸ਼ਨ ਐਸੋਸੀਏਸ਼ਨ ਪ੍ਰਧਾਨ ਕਪੂਰਥਲਾ, ਅਤੇ ਉਹਨਾਂ ਦੇ ਵੱਡੇ ਭਾਈ ਸਾਹਿਬ ਸਾਡੇ ਬੜੇ ਸਤਿਕਾਰਯੋਗ ਮਨਜੀਤ ਮਾਨ ਜੀ, ਜੋ ਅਜੀਤ ਅਖਬਾਰ ਤੋਂ ਨਧੜਕ ਪੱਤਰਕਾਰ, ਪ੍ਰੈਸ ਕਲੱਬ ਪੰਜਾਬ ਸੂਬਾ ਪ੍ਰਧਾਨ, ਸਮਾਜ ਸੇਵਕ ਤੌਰ 'ਤੇ ਬਹੁਤ ਵਧੀਆ ਵਧੀਆ ਕੰਮ ਉਹਨਾਂ ਨੇ ਕੀਤੇ ਆ। ਉਹਨਾਂ ਦੇ ਨਾਲ ਪੈਰੀ ਮਾਨ ਸਾਹਿਬ ਜੋ ਕੈਨੇਡਾ ਦੇ ਵਿੱਚ ਜੀਵਨ ਮਾਨ ਸਾਹਿਬ ਦਾ ਭਤੀਜਾ, ਪੰਜਾਬੀ ਮਾਂ ਬੋਲੀ ਦੀ ਸੇਵਾ ਕਰ ਰਿਹਾ ਵਾ। ਇਹ ਜਾਣਕਾਰੀ ਮੈਂ ਤੁਹਾਨੂੰ ਕਿਉਂ ਦੇ ਰਿਹਾ ਜੀ, ਇਹ ਸੁਖਮਾਨ ਦੇ ਜਨਮਦਿਨ 'ਤੇ ਰਾਤ ਨੂੰ ਮਾਂ ਭਗਵਤੀ ਦਾ ਜਾਗਰਣ ਹੋ ਰਿਹਾ ਵਾ, ਔਰ ਉਹਦੇ ਵਿੱਚ ਮੈਂ ਵੀ ਜਾਵਾਂਗਾ, ਹੋਰ ਪੰਜਾਬ ਦੀਆਂ ਬਹੁਤ ਖੂਬਸੂਰਤ ਆਵਾਜ਼ਾਂ ਪਹੁੰਚਣਗੀਆਂ। ਇਹ ਜਿਹੜਾ ਮਾਂ ਭਗਵਤੀ ਦਾ ਜਾਗਰਣ ਪਿੰਡ ਕਾਲੇ ਸਿੰਘਿਆਂ ਦੇ ਵਿੱਚ ਹੋ ਰਿਹਾ, ਜੱਗ ਨਿਊਜ਼ ਚੈਨਲ 'ਤੇ ਲਾਈਵ ਚੱਲੇਗਾ, ਤੁਸੀਂ ਸਾਰੇ ਆਪਣੇ ਘਰ ਬੈਠੇ